हाँ जी, अज पंजवा दिन आ साढ़े आलना बने नू। असी अज बाहर बैठे धुप भी इंजॉय करते हैं, तो नाले चिड़ी दे कोल बैठे हाँ, तो जोड़न दियाँ लग गई अज मौजा। बैठा है इधर जोड़न की भूई ने इन गिफ्ट किया बर्थडे ते, तो हुण कम आ गया विच बैठ के पींग झूटदा है। तो पहले तुसी अपडेट तो दो, ताडी चिड़ी दी ताडा बर्ड किदा उधर आ तो ठीक है ताडा बर्ड? अच्छा हाँ, अच्छा बर्ड नु कुकुंबर खिलाता जोड़न ने? अच्छा एक कुकुंबर खांदा सीगा। अच्छा अच्छा एक कुकुंबर खांदा सीगा ते इन्हें थल्ले सट दिता ते खान लगा सीगा, असी कहा इन्हू चिड़ी नू दे दे, ते चिड़ी नू देता इन्हें। अच्छा जी, थोड़े दिन हो गए, थोड़े दिन कि ज़्यादा दिन हो गए सी, मीह इन्ना ज़्यादा पै रहा सीगा ना, बुरा हाल सीगा, ते फिर न्याणे दा औखा हो जांदा ना घर दे विच रह के, ते इसलिए असी अज बैठे हां धुप सेकदे हां, ते साडी चिड़ी उधर आ, असी चिड़ी दे नेड़े नहीं इन्ना जाणा हैगा क्योंकि उड़ जांदी आ फिर, ते इस करके उन्हूं कल्ली छड्डना आ, ते सिर्फ वेट करनी है जदों उहदे बच्चे बाहर आओगे ना अंडिया चों, तां उदों उहनूं तुहानूं दिखाऊंगी। अच्छा तू डन हो गया, ओके चलो स्लाइड भी लेके दिखा दो। स्लाइड कितने लेंदे ना जोर्डन? ओ चलो जी, हुण जोर्डन स्लाइड लेके दिखाऊगा। डॉगी कित्थे आ? साडे गुआंढियां दा डॉगी भौंकण लग पैंदा जदों आवाज़ सुनदा। ओह व्हाट, मैं आई सी वालमार्ट ते आ मैं की देखिया हैमिंग बर्ड दा ना उन्हूं फीड कराने वाला आ फीडर, तो इवें लगी हाँ लैन, तो उहदा फूड भी आ सारा बोटल च रख्या होया आ, तो आह जिहड़ा नैक्टर स्प्रिंग ने है ना, ये जिदा मिठा पानी आ, ये फूड आ, तो फुलां दे विचों आप जो कढ़दा है रस उदों डिफरेंट हुंदा है, जे नहीं जिदा जे किसी ने घर रख्या है बर्ड तो वह आह लैके जांदे आ इत्थों। तो इतने एक नहीं है, किन्ने आना पानी पीन, तो आ किन्ने डिजाइनदार भी बनाए आ, पर यह तो उन्होंने आ जिन्होंने उन्होंने परमानेंटली रख्या होया ना, पर साढ़े तो एज अ गैसट आया तो आप इन्ना महंगा नहीं लौंगे, तो इन्ना फैंसी भी नहीं लौंगे ना, तो सिंपल जहा लेना आ। तो आ भी वालमार्ट के सारे वेजिटेबल्स सीड जोड़े मेरे भैन भरा मैं कि बार पुछते तुम सीड कितों लेंगे, जिदा हमने ना सीड्स आ एग प्लैंट हो गया, भिंडियां हो गई, ये मोटे बीयां वालियां आ, तो इतने पतले बीयां वालियां भी होनी आ, जे जड़ियां लंबियां भिंडियां होंदियां आ ओह, ते ब्रोकली दा सीड आ, बंद गोभी, फिर उपर बीटरूट फलियां सारे दे बी हैगे इत्थे, कॉलीफ्लावर का बी मैं इत्थों लैके गई सी, तो मेरे चार पाँच बूटे आ मैनू लगता उन्होंने लग जानिया आ गोभी, तो वह तैयार आ, तो इधर स्वीट कॉर्न छलियाँ ये भी मैं लैके गई ऑलरेडी, तो इतों ही ज़्यादातर मैं लैके जाती हाँ अपनी सब्जियां दे लई सीड्स, तो जे इत्थे नहीं मैंने मिलते तो होम डिपो तो मैंने मिल जाते हैं, तो आद इत फ्लावरस के लिए भी बहुत आ रंग बिरंगे फ्लावर, आ सूरजमुखी के फ्लावर, ये सिर्फ डेकोरेशन वाले फ्लावर है, ये बी नहीं पैंदे है सनफ्लावर के, भी डिफरेंट टाइप के होंगे आ, इधर आ दे हाँ आ वाली ओकड़ा जड़ी है ना ये लंबिया आ, तो ये थोड़िया डार्क भी होंदिया आ, तो जिदा वधिया निकल दिया आ, ते आया हॉट पेपर हालापीनो पेपर, तो वाटरमेलन दे भी है, गर्मियों में वाटरमेलन लगाते सारे जिनाल जगह ज़्यादा हैगी है, तो रेनबो ओकड़ा भी आती है आदे, तो इन्हों के प्राइस जोड़े आ उत्ते लिखे हुए आ, तो आदि आ सारिया मिर्चा आ जिन्या भी सारिया कौड़िया तो कौड़िया ज़्यादा, तो मिठी स्वीट पेपर सारा कुछ है इत्थे, मैं ज़्यादातर है ना सरानो पेपर देखती हाँ क्योंकि वह ज़्यादा इंडियन दे हिसाब दे नाल हुंदी आ, तो वह ना इन्नी कौड़ी होंगी है ना वो इन्नी स्वीट होंगी है, शलगमा दे भी ये 246 का आ,
ਤੇ ਜ਼ੁਕੀਨੀਆਂ ਦੇ ਤਾਂ ਮੈਂ ਲੈ ਕੇ ਗਈ ਆ ਪਹਿਲਾਂ ਤੇ ਆਦੇ ਮੂਲੀਆਂ ਦੇ ਵੀ ਇੱਥੋਂ ਮਿਲ ਜਾਂਦੇ ਆ ਤੇ ਮੂਲੀਆਂ ਤੋਂ ਇਲਾਵਾ ਆਦੇ ਆ ਨਾ ਇਹ ਸਾਗ ਗਿਆ ਇਹ ਮੈਂ ਘਰ ਲਗਾਇਆ ਸੀਗਾ ਮੈਂ ਸੋਚਦੀ ਸੀ ਕਿ ਵੀ ਇਹ ਸ਼ਾਇਦ ਇੰਡੀਅਨ ਸਟਾਈਲ ਵਾਂਗੂ ਹੋਊਗਾ ਪਰ ਇਹ ਜਿੱਦਾਂ ਥੋੜ੍ਹਾ ਡਿਫਰੈਂਟ ਹੋਇਆ ਸੀਗਾ ਪਰ ਸਵਾਦ ਬਣਦਾ ਇਹ ਵੀ ਤੇ ਇੱਧਰ ਹੋਰ ਵੀ ਆ ਹਾਂਜੀ ਬੱਚੇ ਪਤਾ ਉਹ ਓਪਨ ਨਹੀਂ ਕਰਨਾ ਹੈਗਾ ਹਾਂ ਇੱਧਰ ਆ ਸਾਰੇ ਉਹ ਕੰਟੇਨਰ ਜਿਹਦੇ ਵਿੱਚ ਤੁਸੀਂ ਸਬਜ਼ੀਆਂ ਆਪਣੀਆਂ ਗਰੋ ਕਰਦੇ ਆ ਤੇ ਉਹਨਾਂ ਨੂੰ ਜਿੱਦਾਂ ਰੈਡੀ ਕਰਦੇ ਆ ਸਪਰਿੰਗ ਦੇ ਲਈ ਆ ਛੋਟੇ ਛੋਟੇ ਪੌਟ ਆ ਇੱਧਰ ਹੋਰ ਵੀ ਸਬਜ਼ੀਆਂ ਆ ਤੇ ਜਿਹੜੇ ਇੱਧਰਲੇ ਆ ਆਹਦੇ ਸਾਰੇ ਗਮਲੇ ਵੀ ਇੱਧਰ ਰੱਖੇ ਆ ਤੇ ਆਹ ਜਿਹੜੇ ਇਨਡੋਰ ਪਲੈਂਟਸ ਆ ਬਹੁਤ ਸੋਹਣੇ ਸੋਹਣੇ ਲੱਗਦੇ ਆ ਤੇ ਇਹ ਵੀ ਸੇਲ 'ਤੇ ਲੱਗਾ ਹੈ 15 ਦਾ ਆ 25 ਤੋਂ ਤੇ ਇੱਧਰ ਆ ਸਾਰੇ ਡੈਂਗਲਰ ਬਹੁਤ ਸੋਹਣੇ ਲੱਗਦੇ ਆ ਤੇ ਆਹਦੇ ਹੁਣ ਸਪਰਿੰਗ ਆਨ ਕਰਕੇ ਸਾਰਾ ਕੁਛ ਸਪਰਿੰਗ ਦਾ ਆਇਆ ਲੋਕ ਆਪਣੇ ਗਾਰਡਨ ਦੇ ਵਿੱਚ ਇੱਦਾਂ ਰੱਖਦੇ ਆ ਸੋਹਣੇ ਸੋਹਣੇ ਚੀਜ਼ਾਂ ਆਦੇ ਮੈਂ ਆਹ ਹੁਣ ਲਿਆਉਂਦੀਆਂ ਆ ਬਾਲਮਟ ਤੋਂ ਆ ਬੀਜ ਜਿਹੜੇ ਲਾਉਣ ਨੂੰ ਗਰਮੀਆਂ ਦੇ ਲਈ ਚਲੋ ਗੋਭੀ ਤਾਂ ਕਿਹੜੀ ਹੈ ਸਿਆਲਾਂ ਨੂੰ ਲੱਗਣੀ ਹੈ ਸੇਲ 'ਤੇ ਸੀਗੀ ਤਾਂ 50 ਸੈਂਟ ਦੀ ਲੱਗੀ ਅਤੇ ਇਹ ਮੈਂ ਉਦੇ ਲਿਆ ਕੇ ਰੱਖ ਲਈ ਆ ਅਤੇ ਆਹ ਜਿਹੜੇ ਆ ਗਰਮੀਆਂ ਦੇ ਲਾਉਣ ਨੂੰ ਲਿਆਉਂਦੇ ਆ ਅਤੇ ਆਹ ਵੱਡੇ ਵੱਡੇ ਟਮਾਟੇ ਆ ਅਤੇ ਅੰਕੂ ਇੱਧਰ ਕੋਲ ਖੜੀ ਆ ਅੰਕੂ ਆਹ ਕੀ ਹੈ ਵਿੱਚ ਦੇਖੋ ਤੇ ਮੰਮਾ ਕੁਛ ਲੈ ਕੇ ਆਈ ਆ ਖੋਲੋ ਤੇ ਇਹ ਕੀ ਆ ਇਹ ਆਪਾਂ ਆਪਣੇ ਬਰਥਡੇ ਲਈ ਲੈ ਕੇ ਆਏ ਹਾਂ ਉਹਨੂੰ ਇੱਥੇ ਟੰਗਣਾ ਆ ਅਤੇ ਇਹਦੇ ਵਿੱਚ ਇਹਦਾ ਖਾਣਾ ਪਾ ਦੇਣਾ ਤਾਂ ਉਹ ਖਾਊਗੀ ਓਕੇ ਅਤੇ ਆਹ ਇਹਦਾ ਖਾਣਾ ਆ ਉਹ ਵੀ ਮੈਂ ਹੁਣ ਪਾ ਲਿਆ ਇਹਦੇ ਵਿੱਚ ਇਹਦਾ ਫੂਡ ਅਤੇ ਮੈਂ ਅੱਧੀ ਬੋਟਲ ਭਰੀ ਸੀਗੀ ਪਰ ਜਿਹੜੇ ਸਾਰੇ ਜਿਹੜਾ ਖਾਣਾ ਹੈ ਨਾ ਸਾਰਾ ਗੋਲ ਜਿਹਾ ਚੱਕਰ ਜਿਹਾ ਇਹਦੇ ਵਿੱਚ ਜਾ ਕੇ ਪੈ ਗਿਆ ਆ ਸਾਰਾ ਖਾਣਾ ਥੱਲੇ ਹੋ ਗਿਆ ਅਤੇ ਪਰ ਕਿਉਂਕਿ ਉਹਨੇ ਤਾਂ ਥੱਲੇ ਪੀਣਾ ਆ ਆਪਣਾ ਫੂਡ ਅਤੇ ਆਪਾਂ ਹੁਣ ਇਹਨੂੰ ਲਗਾਉਂਦੇ ਹਾਂ ਉਹਦੇ ਨੇੜੇ ਖਾਣਾ ਹੈ ਨਾ ਬਹੁਤ ਥਿੱਕ ਆ ਹੱਥਾਂ 'ਚ ਜਦੋਂ ਲੱਗਦਾ ਇੱਦਾਂ ਚਾਣੀ ਜਿਹੜੇ ਚਾਣੀ ਹੁੰਦੀ ਹੈ ਨਾ ਉਹ ਆ ਕਿਉਂ ਬੈਠੀ ਆ ਹਲੇ ਇਹਨੂੰ ਇਹ ਨਹੀਂ ਪਤਾ ਹੈਗਾ ਵੀ ਇਹਦੇ ਲਈ ਸਰਪ੍ਰਾਈਜ਼ ਆ ਹਲੇ ਕੋਈ ਪ੍ਰੋਸੈਸ ਨਹੀਂ ਅਤੇ ਆਪਾਂ ਇੱਥੇ ਕੁੰਡੀ ਲਗਾ ਤੀ ਚਲੋ ਜੀ ਮੈਂ ਤਾਂ ਜੋਰਡਨ ਸੁੱਤੇ ਉੱਠੇ ਸੀ ਅਸੀਂ ਚਾਹ ਪੀ ਕੇ ਤਾਂ ਬੈਕਟ ਕਿਹੜਾ ਲਾਉਣ ਆਏ ਸੀ ਤਾਂ ਬਾਊ ਜੀ ਕਹਿੰਦਾ ਮੈਂ ਚਿੜੀ ਦੇਖਣੀ ਆਪ ਉਹ ਉਹਦੀ ਚਿੜੀ ਕਿੱਥੇ ਬਰਡ ਕਿੱਥੇ ਜੋਰਡਨ ਬਰਡ ਹਾਂ ਤਾਂ ਬਰਡ ਦਾ ਫੂਡ ਕਿੱਥੇ ਆ ਅੱਛਾ ਜੀ ਹਾਂ ਇੱਧਰ ਸਾਡਾ ਧਨੀਆ ਬਹੁਤ ਸੋਹਣਾ ਹੋਇਆ ਕਿੰਨਾ ਟਾਈਮ ਲੱਗ ਗਿਆ ਧਨੀਆ ਵਧਣ ਨੂੰ ਅਤੇ ਹੁਣ ਆ ਸਾਡੀ ਧਨੀਏ ਦੀ ਖੇਤੀ ਹਾਂਜੀ ਬੱਚੇ ਨਾ ਇੱਧਰਲੇ ਪਾਸੇ ਜਿੱਦਾਂ ਹਾਂ ਲਾਓ ਜਿਹੜਾ ਆ ਇਹ ਵੱਡਾ ਆ ਇੱਧਰੋਂ ਅਸੀਂ ਕੱਟਣਾ ਸ਼ੁਰੂ ਕਰੂੰਗੇ ਮੇਰੇ ਮਟਰ ਉਹ ਮਟਰਾਂ ਦੇ ਦਾਣੇ ਪੈ ਗਏ ਆਦੇ ਵਿੱਚ ਦਾਣੇ ਦੀਦੇ ਆ ਨਾ ਤਿੰਨ ਦਾਣੇ ਅਤੇ ਇੱਧਰ ਵੀ ਆ ਆਦੇ ਹੋਰ ਵੀ ਇੱਥੇ ਦਾਣੇ ਪਏ ਆ ਆਦੇ ਫਲੀਆਂ ਲੱਗੀਆਂ ਕਾਫੀ ਆ ਵੀ ਆ ਹਲੇ ਇਹਦੇ ਵਿੱਚ ਦਾਣੇ ਨਹੀਂ ਪਏ ਹੈਗੇ ਅਤੇ ਹੋਰ ਵੀ ਕਿੰਨੀਆਂ ਆ ਮੈਨੂੰ ਤਾਂ ਬੜਾ ਵਧੀਆ ਲੱਗਾ ਵੀ ਮੈਂ ਅਗਲੇ ਸਾਲ ਨਾ ਮੈਂ ਸਿਰਫ ਟਰਾਈ ਕੀਤੀ ਸੀਗੀ ਵੀ ਮੈਂ ਕਿਹਾ ਦੇਖਦੇ ਹਾਂ ਲਾ ਕੇ ਇੱਥੇ ਮਟਰ ਹੁੰਦੇ ਵੀ ਆ ਕਿ ਨਹੀਂ ਇਸ ਜ਼ਮੀਨ 'ਚ ਅਤੇ ਮੈਂ ਅਗਲੇ ਸਾਲ ਕਾਫੀ ਜ਼ਿਆਦਾ ਮਟਰ ਲਾਉਣੇ ਤਾਂ ਪੂਰਾ ਪ੍ਰਬੰਧ ਕਰੂੰਗੀ ਇਹਨਾਂ ਦਾ ਆਦੇ ਕਾਫੀ ਮਟਰ ਪਏ ਆ ਅਤੇ ਦੇਖਦੇ ਹਾਂ ਥੋੜ੍ਹਾ ਹੋ ਜਾਵੇ ਤਾਂ ਫਿਰ ਇਹਨਾਂ ਨੂੰ ਤੋੜੂੰਗੇ ਹਾਂਜੀ ਪੁੱਤ ਪੁੱਤ ਰੌਕਸ ਇੱਥੇ ਰਹਿਣੇ ਆ ਰੌਕਸ ਕਿਤੇ ਨਹੀਂ ਜਾਣੇ ਚਲੋ ਆਪਾਂ ਚਿੜੀ ਤੋਂ ਪਿੱਛੇ ਹੋਈਏ ਪੁੱਤ ਚਿੜੀ ਨੇ ਤੰਗ ਆ ਜਾਣਾ ਉਹਨੇ ਉੱਡ ਜਾਣਾ ਕਹਿਣਾ ਕੀ ਕਰਦੇ ਪਏ ਨਾ ਮਾਂ ਪੁੱਤ ਦੋਨੇ ਮੈਨੂੰ ਤੰਗ ਕਰਨ 'ਤੇ ਰਹਿੰਦੇ ਆ ਚਲੋ ਲੈਟਸ ਗੋ ਇਹਨੇ ਨਾ ਚਾਹ ਪੀਤੀ ਅੰਦਰ ਮੈਂ ਕਿਹਾ ਚੱਲ ਤੂੰ ਚਾਹ ਪੀ ਲਾ ਤਾਂ ਮੈਂ ਤੇਰੀ ਭੈਣ ਨੂੰ ਹੈ ਨਾ ਬੱਸੇ ਚੜ੍ਹਾ ਦਿੰਦੀ ਹਾਂ ਸਕੂਲ ਬੱਸ ਆਈ ਸੀਗੀ ਅਤੇ ਬਾਊ ਜੀ ਨੇ ਜਿਹੜਾ ਹੈ ਨਾ ਗੁੜ ਵਾਲਾ ਬਿਸਕੁਟ ਹੁੰਦਾ ਉਹ ਚਾਹ 'ਚ ਡੋਬ ਕੇ ਸਾਰਾ ਟੇਬਲ 'ਤੇ ਮਲਿਆ ਪਿਆ ਸੀ ਅਤੇ ਇੰਨੇ ਪੁੱਠੇ ਕੰਮ ਕਰਦਾ ਇਹ ਇੱਥੋਂ ਹੀ ਸਾਫ਼ ਕਰਵਾਇਆ ਕਹਿੰਦਾ ਮੈਂ ਕੋਲ ਗਈ ਕਹਿੰਦਾ ਮੰਮਾ ਮੇਰੇ ਹੱਥ ਸਾਰੇ ਸਾਫ਼ ਹੋ ਗਏ
ਮੈਂ ਕਿਹਾ ਮੈਂ ਤਾਂ ਤੈਨੂੰ ਟੇਬਲ ਸਾਫ ਕਰਨ ਨੂੰ ਕਿਹਾ ਸੀ ਇੰਨੇ ਇੱਦਾਂ ਦੇ ਕੰਮ ਕਰਦਾ ਹੈ। ਕਿਤੇ ਸਾਡੇ ਔਰੇਂਜ ਦਾ ਬੂਟਾ ਵੀ ਇਹਦੇ ਵੀ ਕਾਫੀ ਜਿੱਦਾਂ ਹਾਂ ਟਾਹਣੀਆਂ ਨਿਕਲ ਗਈਆਂ ਉੱਪਰ ਤੱਕ ਬੰਨਣੀਆਂ ਆ ਹਾਲੇ ਟਾਈਮ ਨਹੀਂ ਲੱਗਾ ਹੈਗਾ। ਅਤੇ ਅਮਰੂਦ ਦੀ ਵੀ ਥੋੜ੍ਹੀ ਨਾ ਅਸੀਂ ਉਹ ਟਾਹਣੀਆਂ ਕੱਟਣੀਆਂ ਸੀਗੀਆਂ ਪਰ ਚਿੜੀ ਉੱਥੇ ਬੈਠਣ ਕਰਕੇ ਅਸੀਂ ਸੋਚਿਆ ਵੀ ਇਹਨੂੰ ਹਲੇ ਇੱਦੇ ਰਹਿਣ ਦਿੰਦੇ ਹਾਂ ਕਿਉਂਕਿ ਨਹੀਂ ਤਾਂ ਚਿੜੀ ਆਪਣੇ ਆਂਡੇ ਲੈ ਕੇ ਨਾ ਚੱਲ ਜਾਵੇ ਨਾ ਜਾਂ ਉਹਨੂੰ ਹੋ ਸਕਦਾ ਆਂਡਿਆਂ ਦੇ ਨੇੜੇ ਜ਼ਿਆਦਾ ਜਾਣ ਕਰਕੇ ਆਂਡੇ ਸੁੱਕ ਨਾ ਜਾਣ ਨਾ ਤਾਂ ਇਸ ਕਰਕੇ ਬੈਠ ਰਿਹਾ ਵੀ ਅਸੀਂ ਇਸ ਟ੍ਰੀ ਨੂੰ ਹਲੇ ਇੱਦੇ ਰਹਿਣ ਦਿੰਦੇ ਹਾਂ। ਕੱਲ੍ਹ ਧੁੱਪ ਨਿਕਲੀ ਸੀਗੀ ਕੱਲ੍ਹ ਅਸੀਂ ਧੁੱਪੇ ਬੈਠੇ ਸੀਗੇ ਅਤੇ ਉੱਥੇ ਝੂਲੇ ਤੱਕ ਧੁੱਪ ਆ ਜਾਂਦੀ ਅਸੀਂ ਉੱਥੇ ਬਹਿ ਜਾਈਦਾ ਅਤੇ ਆਹਦੇ ਆ ਕਿੰਨੀਆਂ ਮਿਰਚਾਂ ਉਹਦੇ ਲੱਗੀਆਂ ਇਹਨੂੰ ਉਹ ਮਿਰਚ ਨਹੀਂ ਤੂੰ ਨਹੀਂ ਤੂੰ ਠਹਿ ਜਾ ਪੰਗੇ ਹੋ ਲੈਂਦਾ ਨੂੰ। ਅਤੇ ਇਹਦੇ ਵਿੱਚ ਮੈਂ ਬੇਜ਼ਲ ਲਾਈ ਸੀ ਅਤੇ ਬੇਜ਼ਲ ਤਾਂ ਹਲੇ ਹੋਈ ਨਹੀਂ ਇਹਦੇ ਵਿੱਚ ਬਾਥੂ ਜ਼ਰੂਰ ਹੋ ਗਿਆ ਅਤੇ ਮੈਂ ਕਿਹਾ ਚਲੋ ਕੁਛ ਤਾਂ ਹੋਇਆ ਇਹਨੂੰ ਫਿਰ ਇੱਦੇ ਰੱਖਦੇ ਹਾਂ ਪਰ ਬੇਜ਼ਲ ਵੀ ਹੋ ਜਾਣੀ ਜਦੋਂ ਜ਼ਿਆਦੀਆਂ ਧੁੱਪਾਂ ਲੱਗਣੀਆਂ ਨਾ ਉਦੋਂ ਬੇਜ਼ਲ ਦੇ ਪੱਤੇ ਵੀ ਨਿਕਲ ਆਉਣੇ ਇਹਦੇ ਵਿੱਚੋਂ। ਹਾਂਜੀ ਹਾਂਜੀ ਛੱਡੋ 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 ਕਿੱਥੇ ਗਏ ਛੱਡੋ ਕਹਿੰਦੇ ਮੈਨੂੰ ਨਾ ਉਹ ਬੋਟਲ ਦੇ ਦੇ ਬੋਟਲ ਦੇ ਦਿਓ ਦੇ ਦੇ ਬੋਟਲ ਇੰਨੀ ਹੈਵੀ ਬੋਟਲ ਚ ਕੀ ਫਿਰਦਾ ਕਮ ਆਨ ਹੈਂ ਤੂੰ ਫੀਲ ਬੈਟਰ ਕਰਦੇ ਜੋ ਪਾਣੀ ਪੀਂਦਾ ਫਿਰ ਛੋਟੀ ਬੋਟਲ ਲੈ ਲਾ ਨਾ ਅੱਜ ਛੋਟੀ ਬੋਟਲ ਦਿੰਦੀ ਮੈਂ ਲੈਟਸ ਗੋ। ਜਿਹੜੀ ਚੀਜ਼ ਇਹਦੇ ਕੋਲ ਹੁੰਦੀ ਆ ਉਹਦੇ 'ਤੇ ਕਬਜ਼ਾ ਕਰ ਲੈਂਦਾ ਇਹ ਕੋਈ ਖਿਡਾਉਣਾ ਆ ਕੋਈ ਕੁਛ ਆ ਕਹਿੰਦਾ ਮੇਰਾ ਆ। ਥੈਂਕ ਯੂ ਡਿੱਗ ਗਿਆ ਤੂੰ ਬੁੱਬੂ ਹੋਈ ਡਿੱਗਿਆ ਬਹੁਤ ਫਨੀ ਸੱਟ ਵੀ ਨਹੀਂ ਲੱਗੀ ਹੈਗੀ ਫੁੱਟੀਬਾਜ਼ੀ ਲੱਗ ਗਈ ਆ ਜਾਓ ਚਲੋ ਆ ਜਾਓ ਅੰਦਰ ਚਲੀ ਕੰਮ